वालेकुम वरहमतुल्लाहि वबरकातुहू। अज असां फिर जे मैं कुछ दिन पहले वीडियो बनाई है TMR रिपेयरिंग दी। असां हुण वल खुलेंदे पे हैं। वेखो जी मैं नट बोल्ट खोल लए ने। ਇਹ ਉੱਤੇ ਪਲੇਟ ਲੱਗੀ ਹੋਈ ਸੀਗੀ। ਫਿਰ ਉਸ ਤੋਂ ਬਾਅਦ ਜਿਹੜੇ ਅਸਾਂ ਨਟ ਖੋਲ ਲੈਣ 12 ਨਟ ਸੀਗੇ ਤੇ ਇਹਨੂੰ ਬਾਹਰ ਕੱਢਾਂਗੇ। ਫਿਰ ਇਸ ਤੋਂ ਬਾਅਦ ਇਹਦੀ ਜਿਹੜੀ ਹੈ ਨਾ ਰਿਪੇਅਰਿੰਗ ਦੇਖੋ ਬਣੀ ਹੋਈ ਹੈ ਨਾ, ਇਹ ਬਿਲਕੁਲ ਰੈਡੀ ਕਰਨਾ ਹੈ, ਰਿਪੇਅਰਿੰਗ ਕਰਨਾ ਹੈ। ਅਸੀਂ ਛੁਰੀਆਂ ਵੀ ਚੇਂਜ ਕਰਨੀਆਂ। ਫਿਰ ਉਸ ਤੋਂ ਬਾਅਦ ਜਿਹੜਾ ਹੈ ਫਰਸ਼ ਸਹੀ ਮੁਰੰਮਤ ਕਰਾਂਗੇ। ਤੇ ਇਹ ਵੇਖੋ ਜੀ ਅੰਦਰ ਵਾਲੀ ਸਾਈਡ ਤੋਂ ਜਿਹੜੀ ਹਾਲਾਤ ਖ਼ਰਾਬ ਹੈ ਇਹ ਵੀ ਠੀਕ ਕਰਾਂਗੇ। ਫਿਰ ਉਸ ਤੋਂ ਬਾਅਦ ਨੈਕਸਟ ਟਾਈਮ ਇਹਨੂੰ ਰੰਗ ਵੀ ਕਰਨਾ है, रोगन भी करना है। नेक्स्ट टाइम मुकम्मल वीडियो तुहानूं बना के देंगे, इंशाअल्लाह पसंद आ